ਪੰਜਾਬੀ ਵਲੌਗ 'ਚ ਬਤਾ ਰੱਖਣਾ ਤੁਹਾਡਾ ਨਿੱਘਾ ਅਤੇ ਹਾਰਦਿਕ ਸਵਾਗਤ ਕਰਦਾ ਜੀ। ਅੱਜ ਅਸੀਂ ਜਾ ਰਹੇ ਹਾਂ ਕਿਚਨਰ ਵਾਟਰਲੂ। ਉੱਥੇ ਕੁਝ ਬਿਲਡਿੰਗਾਂ ਸਾਡੀਆਂ ਜਿਹੜੀਆਂ ਅਸੀਂ ਫਾਇਰ ਅਲਾਰਮ ਟੈਸਟਿੰਗ ਕਰਨ ਜਾ ਰਹੇ ਹਾਂ ਜੀ। ਮੈਂ ਵੈਸੇ ਬਹੁਤ ਘੱਟ ਜਾਂਦਾ ਹੁੰਦਾ, ਲੇਕਿਨ ਜਦੋਂ ਕਿਤੇ ਕੋਈ ਨਵਾਂ ਮੁੰਡਾ ਹੁੰਦਾ, ਟੈਕਨੀਸ਼ੀਅਨ ਹੁੰਦਾ, ਉਹਨੂੰ ਕੁਝ ਦਿਖਾਉਣਾ ਹੁੰਦਾ, ਸਿਖਾਉਣਾ ਹੁੰਦਾ, ਫਿਰ ਉਹਨਾਂ ਦੇ ਨਾਲ ਕਦੇ ਕਦਾਈ ਮੈਨੂੰ ਵੀ ਦਫ਼ਤਰ ਤੋਂ ਨਿਕਲਣ ਦਾ ਮੌਕਾ ਮਿਲ ਜਾਂਦਾ। ਉਹ ਜਿਹੜਾ ਕਿਚਨਰ ਵਾਟਰਲੂ ਹੈ ਤਕਰੀਬਨ ਅਬਾਊਟ 1 ਘੰਟਾ 45 ਮਿੰਟ ਪੱਛਮ ਵੱਲ ਪੈਂਦਾ ਜੀ, ਵੈਸਟ ਆਫ ਟੋਰਾਂਟੋ, ਔਰ ਹਾਈਵੇ 401 ਲੈ ਕੇ ਇਸ ਨੂੰ ਜਾਣਾ ਪੈਂਦਾ। ਪੱਛਮ ਵੱਲ ਨੂੰ, ਵੈਸਟ ਨੂੰ ਜਾ ਰਹੇ ਹਾਂ। ਔਰ ਅੱਜ ਮੈਂ ਬੈਠਾ ਹੋਇਆ ਔਰ ਕਾਰ ਸਾਡਾ ਟੈਕਨੀਸ਼ੀਅਨ ਚਲਾ ਰਿਹਾ, ਇਹਦਾ ਨਾਂ ਹੈਗਾ ਜੀ ਮੀਤ ਪਟੇਲ। Hey Meet, I'm not gonna bother you too much. Where were you born? India, Gujarat. अरे गुजरात, क्या बात है, मोदी जी का देश। कितना देर हुआ मीत आपको आए हुए यहाँ? 6 years. 6 years है। तो आप क्यों आना चाहते थे कनाडा? Good question. क्योंकि ज़्यादातर जब हम पूछते हैं ना लोगों को, तो सॉरी मैं हिंदी इज़ वेरी गुड, लेकिन आई एम ट्राइंग टू टॉक इन हिंदी। जब हम जो पंजाब से लोग आते हैं ना, हम उनसे बात करते हैं कि आप कनाडा में क्यों आना चाहते थे, ज़्यादातर यही कहते हैं यार कनाडा इज़ वंडरफुल। लेकिन जब यहाँ पे आते हैं ना तो फिर गालियाँ देते हैं कनाडा को। आप तो गाली नहीं देते कनाडा को? आपको अच्छा लगता है ना? कितना आपने कभी सोचा है कि यहाँ पे इतने साल रहेंगे फिर वापस चले जाएंगे, जहाँ कभी सोचा है? ऐसा कुछ सोचा नहीं। ठीक है, ठीक है। Just focusing on my work. अच्छा, वर्क की बात की है, आपने हमें ज्वाइन किया है, फायर प्रोटेक्शन का काम करते हैं। यूर वन ऑफ द टॉप टेक्नीशियंस राइट नाउ। तो आपको ये जो फायर प्रोटेक्शन का काम है, फायर अलार्म का, अमित, ये कैसे लगता है? Really good. रियली गुड। Yeah. आपने कोर्स भी किया था ना कैनेडियन फायर अलार्म एसोसिएशन का, जो लाइसेंस होता है। Yep. तो कितना टाइम लगा आपको वो लाइसेंस करने के लिए? I took time. I was reading the book as well. So I took at least 6 months. 6 months. 6 months to clear the course. There are so many things in there, so many codes you have to remember. But it's Good. a good course. और हमारे साथ काम करके कैसा लगता है आपको? So Meet is a technician है जी. Actually I'm gonna be working with him. So he's a lead technician है इस वेले। काफ़ी समय मैंने साथ नाल होगा इन्होंने मैं हार किया। वैसे मीत एक्चुअली इंजीनियर आ, इन्होंने इंजीनियरिंग की हुई आ, यूनिट मैकेनिकल इंजीनियरिंग, इलैक्ट्रिकल। सो उन्हें इलैक्ट्रिकल इंजीनियरिंग की थी। फिर जो इन्हें सानू ज्वाइन किया, इन्होंने असीं दस्सिया कि ਤੁਹਾਨੂੰ ਕੋਰਸ ਕਰਨਾ ਪੈਣਾ, ਜਿੱਦਾਂ ਮੀਤ ਨੇ ਦੱਸਿਆ CFAA, ਕੈਨੇਡੀਅਨ ਫਾਇਰ ਅਲਾਰਮ ਐਸੋਸੀਏਸ਼ਨ ਦਾ। ਜਿਹੜਾ ਸਾਡੇ ਕੰਮ ਆ ਜੀ ਫਾਇਰ ਪ੍ਰੋਟੈਕਸ਼ਨ ਦਾ, ਇਹ ਜਿਹੜੀਆਂ ਕਮਰਸ਼ੀਅਲ ਬਿਲਡਿੰਗਸ ਹੁੰਦੀਆਂ, ਹਾਈ ਰਾਈਜ਼ ਹੋਣ, ਤਾਂ ਉਹਦੇ ਵਿੱਚ ਫਾਇਰ ਅਲਾਰਮ ਸਿਸਟਮ ਲੱਗੇ ਹੁੰਦੇ ਆ, ਸਪ੍ਰਿੰਕਲਰ ਸਿਸਟਮ, ਐਮਰਜੈਂਸੀ ਲਾਈਟਿੰਗ ਵੀ ਹੁੰਦੀ ਆ, ਕਿਚਨ ਹੁੱਡ ਸਿਸਟਮ ਰੈਸਟੋਰੈਂਟ 'ਚ ਲੱਗੇ ਹੁੰਦੇ ਆ, ਫਾਇਰ ਐਕਸਟਿੰਗੁਇਸ਼ਰ ਲੱਗੇ ਹੁੰਦੇ ਆ। ਔਰ ਇੱਥੇ ਇਹ ਕਾਨੂੰਨ ਆ, ਲੈਜਿਸਲੇਟਡ ਆ, ਕਿ ਸਾਲ ਦੇ ਵਿੱਚ ਇੱਕ ਦਫਾ ਜਿਹੜੀ ਆ ਸਰਟੀਫਿਕੇਸ਼ਨ ਹੈ ਕਿ ਤੁਹਾਡੇ ਸਿਸਟਮ ਦੀ, ਉਹ ਕਰਾਉਣੀ ਹੀ ਪੈਂਦੀ ਆ ਤੁਹਾਨੂੰ। ਸੋ ਇਹ ਭਾਵੇਂ ਸਾਡੀ ਕੰਪਨੀ ਤੋਂ ਕਰਾਓ ਜਾਂ ਕਿਸੇ ਹੋਰ ਕੰਪਨੀ ਤੋਂ ਕਰਾਓ। ਮੈਂ ਇਸ ਕੰਮ ਦੇ ਵਿੱਚ ਤਕਰੀਬਨ 88-89 ਦੇ ਵਿੱਚ ਪੈ ਗਿਆ ਸੀ। ਜਿੱਦਾਂ ਮੈਂ ਪਹਿਲੇ ਵਲੌਗ 'ਚ ਦੱਸਿਆ ਸੀ ਕਿ ਸਮੇਂ ਸਿਰ ਮੈਂ ਤੁਹਾਨੂੰ ਇਹਦੇ ਬਾਰੇ ਵੀ ਜਾਣਕਾਰੀ ਦਿੰਦਾ ਰਹੂੰਗਾ ਕਿ ਅਗਰ ਤੁਸੀਂ ਇਸ ਫੀਲਡ ਵਿੱਚ ਆਉਣਾ ਚਾਹੁੰਦੇ ਹੋ, ਔਰ ਤੁਹਾਨੂੰ ਕੰਮ ਕਰਦੇ ਦਿਖਾਵਾਂਗੇ ਵੀ ਇਹਦੇ ਵਿੱਚ ਕੀ ਇਨਵੋਲਵ ਹੁੰਦਾ, ਕੀ ਕੁਝ ਤੁਹਾਨੂੰ ਕਰਨਾ ਪੈਂਦਾ। ਵੈਸੇ ਮੈਂ ਆਪ ਨੂੰ ਇਹ ਦੱਸ ਦਿਆਂ ਕਿ ਇਸ ਫੀਲਡ ਦੇ ਵਿੱਚ, ਫਾਇਰ ਪ੍ਰੋਟੈਕਸ਼ਨ ਦੇ ਵਿੱਚ, ਮੈਂ ਪਹਿਲਾਂ ਇੰਡੀਅਨ ਸੀਗਾ ਜਿਹੜਾ ਇਹਦੇ ਵਿੱਚ ਆਇਆ ਸੀ। ਕੋਈ ਵੀ ਪਹਿਲਾਂ ਇਹ ਕੰਮ ਨਹੀਂ ਸੀ ਕਰਦਾ ਹੁੰਦਾ। ਸੋ ਇਹਦੇ ਵਿੱਚ ਮੈਂ ਫਿਰ ਕੁਝ ਥੋੜ੍ਹੇ ਇੰਡੀਅਨ ਲੋਕ ਲੈ ਕੇ ਵੀ ਆਉਂਦੇ, ਉਹਨਾਂ ਨੇ ਵੀ ਆਪਣੀ ਕੰਪਨੀ ਰਨ ਕੀਤੀ, ਅਤੇ ਮੇਰੇ ਅਜੇ ਵੀ ਬਹੁਤ ਅੱਛੇ ਦੋਸਤ ਆ। ਸੋ ਜਿੰਨੀ ਕਿ ਮੈਂ ਹੈਲਪ ਕਰ ਸਕਦਾ ਜੀ ਕਮਿਊਨਿਟੀ ਦੀ, ਜਾਂ ਜਿਸ ਦੀ ਵੀ ਕੋਸ਼ਿਸ਼ ਕਰਦਾ, ਕਿਉਂਕਿ ਤਕਦੀਰ ਆਪਣੀ ਆਪਣੀ ਹੁੰਦੀ ਆ। ਤੁਸੀਂ ਰਸਤਾ ਦਿਖਾ ਸਕਦੇ ਆ ਜੀ। ਉਹ ਕਹਿੰਦੇ ਹੁੰਦੇ ਨੇ, ਇੱਕ ਕਹਾਵਤ ਆ ਕਿ ਘੋੜੇ ਨੂੰ ਤੁਸੀਂ
ਪਾਣੀ ਵਾਲੇ ਛੱਪੜ ਤੱਕ ਲੈ ਕੇ ਜਾ ਸਕਦੇ ਆ। ਪਾਣੀ ਪੀਣਾ ਜਾਂ ਨਾ ਪੀਣਾ ਉਹਦੀ ਮਰਜ਼ੀ ਆ। ਸੋ ਮੈਂ ਤੁਹਾਨੂੰ ਦੱਸ ਸਕਦਾ ਇਹਨਾਂ ਚੀਜ਼ਾਂ ਦੇ ਬਾਰੇ, ਉਹਨੂੰ ਕਰਨੀਆਂ ਨਾ ਕਰਨੀਆਂ ਤੇ ਅਪਣਾਉਣੀਆਂ ਜਾਂ ਨਾ ਅਪਣਾਉਣੀਆਂ ਉਹ ਤੁਹਾਡੇ 'ਤੇ ਨਿਰਭਰ ਕਰਦਾ। ਸੋ ਅੱਧੀ ਗੱਲਾਂ ਬਾਤਾਂ ਕਰਦੇ ਰਹਿੰਦੇ ਆ। ਇਸ ਵਾਸਤੇ ਜਾ ਰਹੇ ਹਾਂ ਜੀ ਹਾਈਵੇ 401 ਦੇ ਉੱਪਰ ਕਿਚਨਰ ਵੱਲ ਨੂੰ। ਕੈਂਬਰਿਜ ਪਹਿਲਾਂ ਆਏਗਾ, ਫਿਰ ਕਿਚਨਰ ਆਉਂਦਾ। ਅਸੀਂ ਆ ਗਏ ਹਾਂ ਜੀ, ਅਨ ਰੂਟ ਬਣੇ ਹੁੰਦੇ ਆ ਹਾਈਵੇ ਦੇ ਉੱਪਰ ਰੈਸਟ ਸਟਾਪ। ਸੋ ਨੈਕਸਟ ਵਨ ਮੀ ਸੋ ਅਸੀਂ ਲੈਣ ਲੱਗੇ ਜੀ ਕਾਫੀ ਟਿਮ ਹੋਰਟਨ ਦੀ। ਆ ਗਿਆ ਸਾਈਨ, ਮੁੜਨ ਲੱਗੇ। ਡਰਾਈਵ ਥਰੂ ਕਰਾਂਗੇ, ਕਾਰ 'ਚ ਬੈਠੇ ਬੈਠੇ ਆਰਡਰ ਕਰਾਂਗੇ ਕਿਉਂਕਿ ਫਿਰ ਅੱਗੇ ਜਾਣਾ ਕੰਮ ਕਰਨਾ। ਮੋਸਟਲੀ ਸਟਾਰਟ ਤਾਂ ਅਸੀਂ ਅਰਲੀ ਕਰਦੇ ਹੁੰਦੇ ਆ, ਪਰ ਅੱਜ ਥੋੜ੍ਹਾ ਜਿਹਾ ਇਹਦਾ ਮੀਤ ਦਾ ਕੰਮ ਸੀਗਾ, ਸੋ ਇਸ ਕਰਕੇ ਲੇਟ ਸਟਾਰਟ ਆ ਅਤੇ ਲੇਟ ਹੀ ਅੱਜ ਫਿਨਿਸ਼ ਕਰਾਂਗੇ ਆਈ ਗੈਸ। ਮੈਨੂੰ ਫਿਰ ਆਫਿਸ ਦੇ ਵਿੱਚ ਵੀ ਆਉਣਾ ਪੈਂਦਾ, ਉਹ ਵੀ ਦੇਖਣਾ ਪੈਂਦਾ। ਵੈਸੇ ਕੁੜੀਆਂ ਹੈਗੀਆਂ ਉੱਥੇ ਕੰਮ ਕਰਨ ਵਾਲੀਆਂ, ਦੂਜੇ ਵੀ ਟੈਕਨੀਸ਼ੀਅਨ ਹੈਗੇ ਆ। ਵੀ ਤਾਂ ਮੈਂ ਟੇਕ ਅ ਮੀਡੀਅਮ, 2 sugar and 1 cream. Do you want anything? No? So okay ji, ਅਸੀਂ ਲੈ ਲਿਆ ਕਾਫੀ। Hi, can I have 1 medium coffee 2 sugar. with 2, medium coffee with 2 sugar and 1 cream, please. Thank you. Medium coffee with 2 sugar, 1 cream. Yeah, 2 sugar, 1 cream. That's it. Thank ਅਸੀਂ you. ਲੈ ਲਿਆ ਕਾਫੀ। ਲਓ ਜੀ, ਅਸੀਂ ਹੁਣ ਆ ਗਏ ਆ ਕੈਂਬਰਿਜ ਦੇ ਵਿੱਚ। ਸੋ ਇੱਥੇ ਵੀ ਆਪਣੀ ਬੱਸੋ ਹੈਗੀ ਆ ਹੁਣ। ਇੰਟਰਨੈਸ਼ਨਲ ਇੰਡੀਅਨ ਜਿਹੜੇ ਸਟੂਡੈਂਟ ਹੈਗੇ ਆ ਉਹ ਵੀ ਇੱਥੇ ਹੁਣ ਕਾਫੀ ਰਹਿੰਦੇ ਆ। ਔਰ ਨਾਲ ਹੀ ਟਵਿਨ ਸਿਟੀ ਇਹਦੀ ਕਹਿ ਦਿੰਦੇ ਆ, ਜੁੜਵੀਂ ਸਿਟੀ ਕਿਚਨਰ। ਉਹਦੇ 'ਚ ਆਪਣਾ ਕਸਟੋਗਾ ਕਾਲਜ ਹੈਗਾ, ਜਿੱਥੇ ਕਾਫੀ ਸਾਰੇ ਆਪਣੇ ਇੰਟਰਨੈਸ਼ਨਲ ਸਟੂਡੈਂਟ ਪੜ੍ਹਦੇ ਆ ਆਪਣੀ ਕਮਿਊਨਿਟੀ ਦੇ। ਸੋ ਇਸ ਕਰਕੇ ਪਹਿਲਾਂ ਤਾਂ ਇੱਧਰ ਬੰਦੇ ਆਪਣੀ ਕਮਿਊਨਿਟੀ ਦੇ ਘੱਟ ਹੁੰਦੇ ਸੀਗੇ, ਹੁਣ ਇੱਥੇ ਸਟੂਡੈਂਟ ਵੀ ਕਾਫੀ ਰਹਿੰਦੇ ਆ। ਸੋ ਟੋਰਾਂਟੋ ਵਾਂਗੂ, ਬਰੈਂਪਟਨ ਦੇ ਵਾਂਗੂ ਇੱਥੇ ਵੀ ਕਿਚਨਰ, ਕੈਂਬਰਿਜ, ਜਿੰਨੇ ਵੀ ਟਿਮ ਹੋਰਟਨ ਆ ਜਾਂ ਬਰਗਰ ਕਿੰਗ ਆ ਜਾਂ ਜਿਹੜੇ ਵੀ ਫਾਸਟ ਫੂਡ ਰੈਸਟੋਰੈਂਟਸ ਆ, ਕਾਫੀ ਸਾਰੇ ਤੁਹਾਨੂੰ ਅੰਤਰਰਾਸ਼ਟਰੀ ਵਿਦਿਆਰਥੀ ਉੱਥੇ ਕੰਮ ਕਰਦੇ ਮਿਲ ਜਾਂਦੇ ਆ। ਸੋ ਇਸ ਵੇਲੇ ਪਹੁੰਚੇ ਹੋਏ ਹਾਂ ਜੀ ਕੈਂਬਰਿਜ ਦੇ ਵਿੱਚ ਤੇ ਆਪਣੀ ਜੌਬ ਸਾਈਟ ਦੇ ਉੱਪਰ ਜਾ ਰਹੇ ਹਾਂ। ਇੱਕ ਚੀਜ਼ ਜਿਹੜੀ ਇੱਥੇ ਹੁਣ ਕੈਨੇਡਾ ਦੇ ਵਿੱਚ ਕਰ ਰਹੇ ਆ, ਟਰਾਇਲ ਬੇਸਿਸ 'ਤੇ ਸੀ, ਪਰ ਇਹ ਕਾਫੀ ਇੱਥੇ ਮਸ਼ਹੂਰ ਹੋ ਰਹੀ ਹੈ। ਲਾਈਟਾਂ ਜਿੱਦਾਂ ਹੁੰਦੀਆਂ ਜ਼ਿਆਦਾਤਰ ਇੱਥੇ ਇੰਟਰਸੈਕਸ਼ਨ 'ਤੇ, ਹੁਣ ਇੱਥੇ ਇੰਡੀਆ ਦੇ ਵਾਂਗੂ ਚੌਂਕ ਬਣਾਉਣ ਲੱਗ ਪਿਆ ਇੱਦਾਂ ਰਾਊਂਡ ਅਬਾਊਟਸ। ਜਿੱਧਰ ਨੂੰ ਤੁਸੀਂ ਜਾਣਾ ਹੁੰਦਾ ਤੇ ਚੱਕਰ ਕੱਟ ਕੇ ਉਧਰ ਨੂੰ ਮਰਜ ਹੋ ਜਾਵੋ। ਸੋ ਇਹ ਕਾਫੀ ਹੁਣ ਇੱਥੇ ਬਿਲਡ ਕਰਨ ਲੱਗ ਪਏ। ਛੋਟੇ ਸ਼ਹਿਰ ਜਿੱਦਾਂ ਕਿਚਨਰ ਆ, ਵਾਟਰਲੂ ਆ, ਕੈਂਬਰਿਜ ਆ, ਇੱਥੇ ਇਹਨਾਂ ਨੇ ਇਹ ਕਰਨੇ ਸ਼ੁਰੂ ਕਰ ਦਿੱਤੇ ਤੇ ਟਰਾਇਲ ਬੇਸਿਸ ਤੇ, ਪਰ ਕਾਫੀ ਪਪੂਲਰ ਹੋ ਰਿਹਾ ਜੀ। some drivers like it and some drivers don't like it. Personally ਮੈਨੂੰ ਚੰਗੇ ਲੱਗਦੇ ਆ, ਕਿਉਂਕਿ ਇੱਕ ਤਾਂ ਇਹ ਹੈਗਾ ਕਿ ਕੋਈ ਮੈਂ ਇੰਡੀਆ ਜਾ ਕੇ ਵੀ ਆਪਣੀ ਕਾਰ ਖੁਦ ਆਪ ਡਰਾਈਵ ਕਰ ਲੈਂਦਾ। ਸੋ ਇੰਡੀਆ ਦੇ ਵਿੱਚ ਆਪਣੇ ਚੌਂਕ ਬਣੇ ਹੁੰਦੇ ਇਹ, ਸੋ ਮੈਨੂੰ ਕੋਈ ਜ਼ਿਆਦਾ ਫਰਕ ਨਹੀਂ ਲੱਗਿਆ। ਪਰ ਜਿਹੜੇ ਇੱਥੋਂ ਦੇ ਰਹਿਣ ਵਾਲੇ ਲੋਕ ਆ ਉਹ ਜ਼ਿਆਦਾ ਇਹਨਾਂ ਨੂੰ ਬਾਹਲਾ ਪਸੰਦ ਨਹੀਂ ਕਰਦੇ ਗੇ। ਸੋ ਆ ਜੀ ਬਿਲਡਿੰਗ ਜਿਹੜੀ ਅੱਜ ਅਸੀਂ ਟੈਸਟ ਕਰਨੀ ਆ, ਇੱਥੇ ਅਸੀਂ ਪਹੁੰਚ ਗਏ। ਪਹਿਲਾਂ ਪਾਰਕਿੰਗ, just parking right there, the tenants, if you want to park there too. ਹਲੋ ਜੀ, ਅਸੀਂ ਪਹੁੰਚ ਗਏ ਜੀ ਕਾਰ ਲਾ ਕੇ। ਤਾਂ ਹੁਣ ਤੁਹਾਨੂੰ ਅਸੀਂ ਫਿਰ ਥੋੜ੍ਹਾ ਜਿਹਾ ਮੈਂ ਦਿਖਾਊਂਗਾ ਕਿ ਜਿਹੜੀ ਸਾਡੀ ਟੈਸਟਿੰਗ ਵਗੈਰਾ ਹੁੰਦੀ ਆ ਬਿਲਡਿੰਗ ਦੀ, ਉਹਦੇ 'ਚ ਕੀ ਹੁੰਦਾ ਤੇ ਕਿਵੇਂ ਹੁੰਦੀ ਆ। ਸੋ ਅੱਜ ਫਿਰ ਚੱਲਦੇ ਅੰਦਰ ਐਂਡ ਵਿਲ ਸ਼ੋ ਯੂ ਵਾਟ ਅ ਫਾਇਰ ਅਲਾਰਮ ਇਜ਼। ਠੀਕ ਹੈ ਜੀ, ਇਹ ਹੁੰਦਾ ਜੀ ਮੇਨ ਫਾਇਰ ਅਲਾਰਮ ਦਾ ਪੈਨਲ। ਇਹਦੇ ਤੋਂ ਹੀ ਇਹ ਸਾਰਾ ਇਹ ਕੰਟਰੋਲ ਕਰਦਾ, ਇੱਥੋਂ ਹੀ ਰੀਸੈਟ ਹੁੰਦਾ। ਓਕੇ, I got it. Zone 15, loop and address 0. So this is where the zone changes. Meet. Okay, I'm resetting right now.
ਐਮਰਜੈਂਸੀ ਲਾਈਟਸ ਹੁੰਦੀਆਂ, ਇਹ ਪੁਲਿਸ ਸਟੇਸ਼ਨ ਹੁੰਦੇ ਆ, ਅੱਗ ਲੱਗ ਜਾਵੇ ਤੈਨੂੰ ਖਿੱਚਣਾ ਪੈਂਦਾ। ਅਤੇ ਆਹ ਹੌਰਨਸ ਹੁੰਦੇ ਆ ਨਾਲ ਸਟ੍ਰੋਬਸ, ਇਹ ਫਿਰ ਰੌਲਾ ਪਾਉਂਦੇ ਕਿ ਇੱਥੇ ਐਮਰਜੈਂਸੀ ਆ। ਐਂਡ ਆਹ ਫਾਇਰ ਐਕਸਟਿੰਗੁਇਸ਼ਰ ਜਿਹੜਾ ਹੁਣ ਉਮੀਦ ਕਰਨ ਲੱਗਾ, ਇਹਨੂੰ 20 ਸਾਲ ਦੇ ਬਾਅਦ ਸਾਈਨ ਕਰਨੇ ਪੈਂਦੇ, ਟੈਗ ਕਰਨਾ ਪੈਂਦਾ। ਸੋ ਇਹ ਕੁਝ ਸੀਗੇ ਜੀ ਕੰਪੋਨੈਂਟਸ ਫਾਇਰ ਅਲਾਰਮ ਦੇ, ਅਤੇ ਸਮੇਂ ਸਮੇਂ ਸਿਰ ਜਿਵੇਂ ਮੈਂ ਵਲੌਗ ਕਰੂੰਗਾ ਉਹੀ ਤੁਹਾਡੇ ਨਾਲ ਸਾਂਝਾ ਕਰਦਾ ਰਹਾਂਗਾ। ਇਹਨੂੰ ਕਹਿੰਦੇ ਜੀ ਫਾਇਰ ਸੇਫਟੀ ਪਲਾਨ, ਫਾਇਰ ਰੂਟ ਹੁੰਦਾ ਜੀ ਇਹ ਸੀ ਜੀ ਸਾਡਾ ਛੋਟਾ ਜਿਹਾ ਵਲੌਗ। ਹੁਣ ਚੱਲਦੇ ਹਾਂ ਅਸੀਂ ਵਾਪਸ, ਪਹਿਲਾਂ ਜਾਵਾਂਗੇ ਦਫ਼ਤਰ ਬਰੈਂਪਟਨ ਦੇ ਵਿੱਚ ਅਤੇ ਫਿਰ ਘਰਾਂ ਨੂੰ। ਧੰਨਵਾਦ ਜੀ ਦੇਖਣ ਦੇ ਲਈ, ਥੈਂਕ ਯੂ।